संत पेटे नानक मन प्रगा सुख टल गुर सेविया अहनस सहज पाए दर्शन परसे गुरु ते जन्म मरण दुख जाए वाहिगुरु जी पुछन गल ईमान दी काजी मुल्ला इकट्ठे होई वड्डा सांग वरताया लख न सके कुदरत कोई पुछन खोल किताब नू हिंदू वड्डा के मुसलमान होई बाबा आखे हाजियां शुभ अमला बाजो दोवे रोई हिंदू मुसलमान दोए दर्ग है अंदर नैन न टोई कच्चा रंग कसुंबदा पानी तो तै चिरनार होई करनब खिले आप विच राम रहीम इक थाए खलोई राहे शैतानी दुनिया गोई रहा शैतानी दुनिया गोई साहिबां दी पावन हजूरी अंदर साज रहे सतसंगी जनों सर्वासदानी पिता वल्लों बख्शी ते गुरु वल्लों बुलाई फतेह सर्वासदानी पिता वल्लों बख्शी ते दास वल्लों बुलाई गुरु फतेह प्रवान करो जी वाहिगुरु जी का खालसा वाहिगुरु जी की फतेह। गुरु पातशाह जी ने अपने ते मेहरामत कीती है पावन हजूरी अंदर जुड़ बैठण दा सुभाग प्राप्त होया है। आओ दीन दुनिया दे मालक धन साहिब श्री गुरु नानक देव सच्चे पातशाह जी तिना दे पावन प्रकाश दिहाड़ियां दे संबंध विच पिछले दिनां तों भाई गुरदास जी तिना दीयां वारां पौड़ियां विचों आपां सच्चे पातशाह जी दा जीवन वाचदे आ रहे हां। मक्के की धरती ते गुरु नानक महाराज ने पहुँचना किया है। उत्थे दे जिहड़े हाजी काजी इकट्ठे हो के गुरु नानक महाराज के उपर कुछ सवाल करते ने ते महाराज उन्हां दा जवाब दिंदे ने। उन्हां दा इह सवाल सी कि सानू ये दसो हिंदू वड्डे ने जां मुसलमान वड्डे ने, क्योंकि जिहड़ा मनुख है ये धड़ियां दे विच वी आउंदा है, ये अपने आप नू वंड के रखदा है, पर धर्म की दुनिया की कहती है होए इकत्तर मिलो मेरे भाई दुबदा दूर करो लेव लाए। धर्म जोड़दा है, धर्म सब नू एक करदा है। लिव का अर्थ ही जुड़ना होंगे परमात्मा नाल किवें जुड़ीए असी एक किवें होइए। पातशाह जी कहिंदे रल के बैठो होए इकत्तर मिलहो मेरे भाई दुबदा दूर करहो लिव लाए हर नामै कै होवहो जोड़ी जोड़ी मिलाप नाम नाल वाहिगुरु नाल उहदी याद नाल तुहाडी किवें बण आवे। गुरमुख बैसो सफा बिछाए। फिर महाराज ने भी समझाया
कि जिहड़ा धर्म है ना इहदी लोड़ मनुख नूं है, होर किसी भी जीव नूं धर्म की लोड़ नहीं है। बहुत गौर लग के सुनियो, जिहड़ा धर्म है ये किसी पशु पंछी ते कीड़े वास्ते नहीं है। क्यों? क्योंकि सदियां तो पहला पशु का जिहड़ा सुभाव सी अज भी उही है, पंछी का जिहड़ा सुभाव सी ते अज भी उही है, एक कीड़े का सदियां तो पहला जिहड़ा सुभाव सी अज भी उही है, एक सप का सदियां तो पहला जिहड़ा सुभाव सी अज भी उही है। बदलिया कौन है जी? मनुख। मनुख बदलिया। एक पशु एक बैल है वह किसी के सिंग मार सकता है, सप किसी के डंग मार सकता है, एक शेर कीता बघियाड़ वो किसी के झड़प मार सकता है, कुत्ता किसी को कट सकता है, पर बंदा तो एटम बंब सुटता है। प्रोफेसर मोहन सिंह दियां तुकां ने वो कहिंदा है, हीरो सीमा नागा साकी देखी मैं उथों दी झाकी, जापान दे शहर ने वड्डे हीरो सीमा नागा साकी देखी मैं उथों दी झाकी, मीलां तक जापान फूकिया पशु पंछी इंसान फूकिया। किने किता सी बंदे ने? क्योंकि जिहड़ा बंदा है ना ये तो एटम बंब सुट के पता नहीं किन्ने क लोगों नू एक खत्म कर सकता है, ये चंगे पासे जा सकता है, ये माड़े पासे भी जा सकता है। ये अगे दो रस्ते ने, क्योंकि जिहड़ी अकल बुद्ध ज्ञान सूझबूझ ये मनुख कोल है, यू उसारू पासे भी ले सकता है, तो यू वरत के दुनिया का विनाश भी कर सकता है। एक पुरातन साखी बहुत बारी तुसी सुनी होनी, गणका एक पात्र है, गणका नू साधु तोता दिंदा है, जिहड़ा तोता सी वह राम राम कर, उस तोते तो राम राम सुन के गणका का उधार हो जाता है। पर इतिहास के किसी भी पन्ने ने यह नहीं दसिया भी तोते का भी उधार होया हो, नहीं दसिया भी तोते का भी उधार हो गया हो, नहीं, गणका का उधार जरूर होया। भावें तोता राम राम कहता सी, क्योंकि तोते नूं पता ही नहीं भी जो मैं कह रहा है कि यह है कि पता ही नहीं तोते नूं। जिहड़ा धर्म है ये बंदे नूं चाहिए, बंदे कोल ज्ञान है, जिन्नी भी तरक्की है अज संसार विच किने कीती? बंदे ने, बंदे ने भी उदों कीती जो ये अंदर परमात्मा की अंश आ गई, वह टिक गया, उहदी बरकत लैके ही बंदे ने सारा कुछ किया। शेख शादी का एक वचन है, कहिंदे एक वारी बंदे ने परमात्मा नूं कहा सी, परमात्मा भी जे तू रब है ना तो मैं भी तेरे तो घट नहीं। परमात्मा कहना कि कहना अद्धा रब तू तो अद्धा रब मैं। अकाल पुरख कह लग्या किवें? कहता जे तू इस संसार ते धरती बनाई है तो बाग बगीचे तो असी लाया ना, इतने सड़क असी कढ़िया ने, ट्रेना दियां लीहां असी बनाईया ने, जे तू समुंदर बनाया है तो बेड़े तो असी चलाए ने, जे तू आकाश बनाया हवा हवाई जहाज असी उड़ाए ने, यह सारा कुछ साढ़े करके है। परमात्मा कहना भी जब तेनू ना बना तो तू की कर लेता, जे तेनू ही ना मैं बना तो तू की कर लेना, जे आसमान ना बनता हवाई जहाज कितने उड़ाता, समुंदर ना बनता बेड़े कितने चला, धरती ना बनती तो ट्रेना गड्डिया कितने दड़ा, तो फिर कहना पड़ेगा कारण कारण प्रभु एक है दूसर ना ही कोय, नानक तिस बलिहार ने जल थल महिया सोए। धर्म की है हूँ उस धरती से जाके ना महाराज उन्होंने धर्म समझा रहे हैं, वो बाहरी झगड़िया च पै गए से हिंदू वड्डा जां मुसलमान। महाराज ने की कहा सी? कहिंदे नहीं, अमल वड्डा है, बाबा आखे हाजियां शुभ अमलां वाजों दोनों। हुण अमल शब्द की है,
अमल नशे नूं कहिंदे आ। इह शब्द गुरु नानक महाराज ने भी वरते आ, कहिंदे अमली अमल ना अंबड़ै मच्छी नीर ना होए। जिहड़ी मच्छी है इह पाणी तों बिना नहीं बचदी, जदों पाणी तों दूर हुंदी है तां मच्छी तड़फदी है। मच्छी दा जीवन ही पाणी है। ते जिहड़ा अमली है, अमली दा जीवन नशा है, उहनूं तोड़ लगदी है, उहदा शरीर टुटदा है। अमली अमल ना अंबड़ै मच्छी नीर ना होए। जिवें मच्छी पाणी तों बिना तड़फदी है, अमली अमल तों बिना नशे तों बिना तड़फदा है। तां धर्म उस दिन साढ़े जीवन विच बदलाव लैके आवेगा जदों असीं धर्म दे विच जीण लगे। धर्म सानूं नशे वांग लग गया, धर्म सानूं अमल वांग लग गया, धर्म साढ़े जीवन विच बह गया, धर्म साढ़े हड्डां विच रच गया। जिवें अमली दे अमल हड्डां च रचदा है, धर्म साढ़ी अखां विच भी होवे, धर्म साढ़े कन्नां विच भी होवे, धर्म साड़ी मत विच भी होवे, धर्म साढ़े जीवन विच भी होवे। दूसरा जिहड़ा अमल है ना, नशा किसी भी चीज़ का, वो बंदे दे अंदर उदों असर करदा है जदों गल तों हेठां उतर जे, तां असर करूगा। कोई धर्म दीआं गल्लां, धर्म दे बाणे, धर्म दे पहरावे, धर्म दे चिन्ह जिन्ने मर्जी कर लवे, पर धर्म शब्द बाणी नाम सिमरन उस दिन साढ़े जीवन विच चेंज लैके आएगा जदों वो साढ़े अंदर चला गया, साढ़े कर्मां च चला गया। कर्मां विच कि धर्म की डेफिनेशन भी यही है, सर्व धर्म मैं श्रेष्ठ धर्म, हर को नाम जप निर्मल कर्म। धर्म किहनूं कहिंदे ने? भाई कान सिंह नाभा ने धर्म शब्द के 17 अर्थ किए ने। धर्म का अर्थ होंदा फर्ज, ते बंदे दे वख वख फर्ज ने, अपने माता पिता प्रति, समाज प्रति, परिवार प्रति, अपने आप प्रति। ते सब तो जरूरी फर्ज, सब तो जरूरी काम है भई प्रापत मानुख देव हरिया गोबिंद मिलन की ए तेरी मरिया। उहदा जिक्र है सर्व धर्म मैं, सारे फर्जां विच्चों सारे कम्मां विच्चों सर्व धर्म मैं श्रेष्ठ धर्म, हर को नाम जप। वाहिगुरु जी का नाम जपना, ते दूजा की कहा जी निर्मल कर्म। जिहड़े कर्म ने, करनी रहो रीत तेरी, वह निर्मल होवे पवित्र होवे। यही गल गुरु महाराज ने पंडित नूं कही सी, दया कपा संतोख सूत जत गंढी, सत वट एहो जनेउ जी का हई तां पांडे कत। ना इह टुटै ना मन लगै, ना इहो जलै ना जाए, धन सो मानस नानका जो गल चले पाए। समझाया कि धर्म जीवन का नाम है, पढ़ीऐ गुणीऐ नाम सब सुणीऐ, आन भाउ भाउ ना दरसै, लोहा हिरन कंचन होए कैसे, जौ पार सह ना परसै। भगत रविदास जी का वचन है, ये कहिंदे पारस की वट्टी होवे ते उहदे कोल लोहा पिया होवे। पारस की वट्टी बारे ये आम करके कहा जाता है कि वह अठ धातां नूं जे टच हो जाए तो सोना बना दिंदी है, पर कोई भी धात सोना तो तां बनूगी जे पारस की वट्टी नूं स्पर्श होएगी। कोल भावें सारी कई सदियां पई रहे, वो जिहड़ी पारस की वट्टी है, कोई भी धात उहदे नाल सोना उदों बन सकती है जदों उहदे नाल मिलेगी, स्पर्श होएगी। ते भगत जी ने ही कहा पढ़ी है भावें कोई पढ़ भी लवे, गुणी है गुण गान भी कर लवे, नाम सब सुनी है सुन भी लवे,
ਅਣ ਪਾਓ ਭਾਓ ਨਾ ਦਰਸ਼ੈ। ਜੇ ਤੇਰੇ ਜੀਵਨ ਵਿੱਚ ਉਹਦਾ ਅਹਿਸਾਸ ਹੀ ਨਹੀਂ ਆਇਆ, ਉਹਦਾ ਪ੍ਰੇਮ ਹੀ ਨਹੀਂ ਜਾਗਿਆ, ਤਾਂ ਮਤਾ ਸੋਚੀ ਕਿ ਤੈਨੂੰ ਕੁਝ ਮਿਲੂਗਾ, ਨਹੀਂ। ਫਿਰ ਉਹਨਾਂ ਨੇ ਉਦਾਹਰਣ ਦਿੱਤੀ, ਕਹਿੰਦੇ ਲੋਹਾ ਹਿਰਨ ਕੰਚਨ ਹੋਏ ਕੈਸੇ ਜੋ ਪਾਰਸ ਹੈ ਨਾ ਪਰਸੈ। ਲੋਹਾ ਸੋਨਾ ਕਿਵੇਂ ਬਣ ਸਕਦਾ ਹੈ, ਬਲਕਿ ਉਦੋਂ ਬਣੇਗਾ ਜਦੋਂ ਪਾਰਸ ਦੀ ਵੱਟੀ ਨਾਲ ਮਿਲੇਗਾ। ਇਹੀ ਧਰਮ ਦੀ ਗੱਲ ਹੈ। ਅੱਜ ਧਰਮ ਦੇ ਸਮਾਗਮ ਬਹੁਤ ਨੇ, ਜਿੰਨੇ ਗੁਰਦੁਆਰੇ ਅੱਜ ਨੇ, ਪਹਿਲਾਂ ਨੇ ਗੁਰਦੁਆਰੇ ਨਹੀਂ ਸੀ। ਜਿੰਨੇ ਧਰਮ ਦੇ ਸਮਾਗਮ ਅੱਜ ਹੋ ਰਹੇ ਨੇ, ਪਹਿਲਾਂ ਇੰਨੇ ਨਹੀਂ ਸੀ। ਜਿੰਨੇ ਸੈਮੀਨਾਰ ਅੱਜ ਹੋ ਰਹੇ ਨੇ, ਪਹਿਲਾਂ ਇਤਨੇ ਨਹੀਂ ਸੀ। ਪਰ ਉਦੋਂ ਸਿੱਖ ਪੱਕੇ ਕਿਉਂ ਸੀ? ਕਾਰਨ ਜੋ ਕਹਿੰਦੇ ਸੀ ਉਹ ਕਰਦੇ ਸੀ, ਧਰਮ ਉਹਨਾਂ ਦੇ ਜੀਵਨ ਵਿੱਚ ਸੀ, ਉਹਨਾਂ ਦੇ ਕਰਮ ਸ੍ਰੇਸ਼ਟ ਸੀ, ਉਹਨਾਂ ਪੱਲੇ ਕਿਰਦਾਰ ਸੀ, ਕਰੈਕਟਰ ਸੀ, ਅਖਲਾਕ ਸੀ ਉਹਨਾਂ ਦੇ ਪੱਲੇ। ਤਾਂ ਕਰਕੇ ਮੌਕੇ ਦੀਆਂ ਹਕੂਮਤਾਂ ਨੇ ਕਿੰਨੇ ਕਹਿਰ ਢਾਏ। ਇਹ ਜਿਹੜਾ ਆਪਾਂ ਗੁਰੂ ਸ਼ਬਦ ਬੋਲਦੇ ਹਾਂ ਨਾ, ਗੁਰੂ ਸ਼ਬਦ, ਇਹਦੇ ਉੱਪਰ ਵੀ ਪਾਬੰਦੀ ਲਾਤੀ ਸੀ 18ਵੀਂ ਸਦੀ ਵਿੱਚ ਕਿ ਕੋਈ ਵੀ ਸਿੱਖ ਗੁਰੂ ਸ਼ਬਦ ਨਹੀਂ ਬੋਲੇਗਾ। ਕਿਉਂ? ਕਿਉਂਕਿ ਜਦੋਂ ਇਹ ਗੁਰੂ ਕਹਿੰਦਾ ਹੈ ਗੁਰੂ, ਤਾਂ ਪਤਾ ਨਹੀਂ ਇਹਦੇ ਜੀਵਨ ਵਿੱਚ ਕੀ ਹੁਲਾਸ ਆ ਜਾਂਦਾ। ਉਹਦੇ ਇੱਕ ਸ਼ਬਦ ਹੋਰ ਚੱਲਿਆ ਸੀ ਜਿਹਨੂੰ ਆਪਾਂ ਰੋੜੀ ਕਹਿੰਦੇ ਹਾਂ, ਰੋੜੀ, ਗੁੜ ਨੂੰ ਰੋੜੀ ਕਹਿੰਦੇ ਹਾਂ। ਇਹ ਉਦੋਂ ਬੰਦ ਕੀਤਾ ਸੀ, ਕਹਿੰਦੇ ਗੁੜ ਸ਼ਬਦ ਨਹੀਂ ਬੋਲਣਾ, ਗੁੜ ਸ਼ਬਦ, ਕਿਉਂਕਿ ਜਦੋਂ ਗੁੜ ਬੋਲਦੇ ਨੇ ਸਾਨੂੰ ਐਂ ਲੱਗਦੇ ਜਿਵੇਂ ਗੁਰੂ ਬੋਲਦੇ ਨੇ, ਤੁਸੀਂ ਰੋੜੀ ਕਹਿੰਦੇ। ਇਹ ਪਾਬੰਦੀਆਂ ਲਾਈਆਂ ਸੀ, ਸਿੱਖ ਜੰਗਲਾਂ 'ਚ ਚਲੇ ਗਏ ਸੀ, ਘਰ ਘਾਟ ਉਜਾੜ ਦਿੱਤੇ ਸੀ ਸਾਡੇ। ਪਰ ਸਿੱਖ ਉਦੋਂ ਪਰਪੱਕ ਸੀ ਕਿਉਂਕਿ ਧਰਮ ਜੀਵਨ ਵਿੱਚ ਸੀ। ਅਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਮੱਕੇ ਦੀ ਧਰਤੀ 'ਤੇ ਜਾ ਕੇ ਇਹੀ ਸਮਝਾਇਆ। ਜਦੋਂ ਗੁਰੂ ਪਾਤਸ਼ਾਹ ਜੀ ਉੱਥੇ ਪਹੁੰਚਦੇ ਨੇ, ਪੁੱਛਣ ਗੱਲ ਇਹ ਮਾਣ ਦੀ ਕਾਜੀ ਮੁੱਲਾ ਇਕੱਠੇ ਹੋਈ। ਕਾਜੀ ਮੌਲਵੀ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਇਮਾਨ ਕਹੀਏ ਧਰਮ ਦੀ ਗੱਲ ਪੁੱਛਦੇ ਨੇ। ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਐ ਨਾਨਕ, ਤੁਹਾਡਾ ਕੌਤੁਕ ਬਹੁਤ ਵੱਡਾ ਹੈ, ਤੁਹਾਡੀ ਸ਼ਕਤੀ, ਤੁਹਾਡੀ ਅਜ਼ਮਤ, ਤੁਹਾਡੀ ਬਰਕਤ, ਤੁਹਾਡਾ ਗਿਆਨ, ਤੁਹਾਡੀ ਸੂਝ ਬੂਝ ਕੋਈ ਜਾਣ ਨਹੀਂ ਸਕਦਾ। ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਕੋਲ ਉਹ ਵਕਤ ਬਾਣੀ ਦੀ ਪੋਥੀ ਹੈ ਜਿਹਦਾ ਜ਼ਿਕਰ ਭਾਈ ਸਾਹਿਬ ਜੀ ਪਹਿਲਾਂ ਵੀ ਕਰ ਚੁੱਕੇ ਨੇ, ਆਸਾ ਹੱਥ ਕਿਤਾਬ ਕਸ਼। ਜਿਹੜੀ ਬਾਣੀ ਸੱਚੇ ਪਾਤਸ਼ਾਹ ਜੀ ਉਚਾਰਦੇ ਸੀ ਉਹ ਬਾਣੀ ਲਿਖ ਵੀ ਲੈਂਦੇ ਸੀ, ਸਾਂਭਦੇ ਸੀ ਬਾਣੀ ਆਪਣੇ ਕੋਲ। ਉਹ ਬਾਣੀ ਦੀ ਪੋਥੀ ਗੁਰੂ ਮਹਾਰਾਜ ਦੇ ਕੋਲ ਹੈ ਅਤੇ ਉਸ ਬਾਬਤ ਮਹਾਰਾਜ ਨੂੰ ਪੁੱਛ ਰਹੇ ਨੇ, ਪੁੱਛਣ ਖੋਲ ਕਿਤਾਬ ਨੂੰ, ਇਹ ਨਾਨਕ ਜਿਹੜੀ ਤੇਰੀ ਬਾਣੀ ਦੀ ਪੋਥੀ ਹੈ, ਇਹ ਕਲਾਮ ਹੈ ਤੇਰੇ ਕੋਲ, ਇਹਨੂੰ ਖੋਲ ਕੇ ਦੱਸ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਹਿੰਦੂ ਵੱਡੇ ਨੇ ਜਾਂ ਮੁਸਲਮਾਨ ਵੱਡੇ ਨੇ। ਇਹ ਗੁਰੂ ਮਹਾਰਾਜ ਦੇ ਉੱਪਰ ਉਹਨਾਂ ਦਾ ਸਵਾਲ ਹੈ। ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਬਾਬਾ ਆਖੇ ਹਾਜੀਆਂ ਸੁਭ ਅਮਲਾ ਬਾਜੋ ਦੋਨੋ ਰੋਈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮੱਕੇ ਦੀ ਧਰਤੀ 'ਤੇ ਜਾ ਕੇ ਉੱਥੋਂ ਦੇ ਹਾਜੀਆਂ ਨੂੰ, ਕਾਜੀਆਂ ਨੂੰ, ਮੌਲਵੀਆਂ ਨੂੰ ਇਹ ਸਮਝਾਉਣ ਲੱਗੇ ਕਿ ਰੱਬ ਦੇ ਘਰ ਦੇ ਵਿੱਚ ਨਾ ਧਰਮ ਵੇਖਿਆ ਜਾਂਦਾ, ਨਾ ਜਾਤ ਵੇਖੀ ਜਾਂਦੀ ਹੈ, ਨਾ ਪਦਵੀ ਵੇਖੀ ਜਾਂਦੀ ਹੈ, ਨਾ ਜਾਇਦਾਦ ਵੇਖੀ ਜਾਂਦੀ ਹੈ, ਨਾ ਪੈਸਾ ਵੇਖਿਆ ਜਾਂਦਾ, ਅਤੇ ਫਿਰ ਵੇਖਿਆ ਕੀ ਜਾਂਦਾ।
ਵੇਖਿਆ ਕੀ ਜਾਂਦਾ ਉੱਥੇ ਬੰਦੇ ਦੇ ਕਰਮ ਗੱਲ ਕੇ ਆਖੋ ਸਤਨਾਮ ਅਤੇ ਇੱਕ ਗੱਲ ਹੋਰ ਸਮਝਣ ਵਾਲੀ ਹੈ ਅਸੀਂ ਜਦੋਂ ਵੀ ਕੋਈ ਗੱਲ ਕਰਦੇ ਹਾਂ ਅਸੀਂ ਮੂੰਹ ਮੁਹਾਂਦਰਾ ਵੇਖ ਕੇ ਗੱਲ ਕਰਦੇ ਹਾਂ ਬੰਦੇ ਦੇ ਮੂੰਹ 'ਤੇ ਸੱਚ ਕਹਿਣਾ ਇਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ ਹੁਣ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹਰਿਦੁਆਰ ਜਾਂਦੇ ਨੇ ਤਾਂ ਉੱਥੇ ਦੇ ਪੰਡਤਾਂ ਦੇ ਬਿਲਕੁਲ ਮੂੰਹ 'ਤੇ ਸੱਚ ਬੋਲਦੇ ਨੇ ਜਗਨਨਾਥ ਪੁਰੀ ਗਏ ਉੱਥੇ ਗੱਲ ਉਹਨਾਂ ਦੀ ਹੀ ਕੀਤੀ ਬਿਲਕੁਲ ਪਰ ਆਪਾਂ ਕੀ ਕਰਦੇ ਹਾਂ ਆਪਾਂ ਦੋ ਚਾਰ ਬੰਦੇ ਬੈਠੇ ਹੋਏ ਆਪਾਂ ਗੱਲ ਉਹਦੀ ਕਰਾਂਗੇ ਜਿਹੜਾ ਵਿੱਚ ਨਹੀਂ ਹੋਏਗਾ ਗੱਲ ਉਹਦੀ ਤੁਰੂਗੀ ਪਰ ਮਹਾਰਾਜ ਨੇ ਗੱਲ ਕਿਹਦੀ ਕੀਤੀ ਜਿਹੜੇ ਸਾਹਮਣੇ ਬੈਠੇ ਨੇ ਜਿਹੜੇ ਸਾਹਮਣੇ ਖੜ੍ਹੇ ਨੇ ਜੇ ਹਰਿਦੁਆਰ ਗਏ ਗੱਲ ਪੰਡਤਾਂ ਦੀ ਜਗਨਨਾਥ ਪੁਰੀ ਗਏ ਗੱਲ ਉਹਨਾਂ ਦੀ ਗਿਆ ਦੀ ਧਰਤੀ 'ਤੇ ਗਏ ਗੱਲ ਉਹਨਾਂ ਦੀ ਮਥੁਰਾ ਦੀ ਧਰਤੀ 'ਤੇ ਗਏ ਗੱਲ ਉਹਨਾਂ ਦੀ ਜੇ ਅੱਜ ਹੁਣ ਮੁਸਲਮਾਨਾਂ ਦੇ ਗੜ੍ਹ 'ਚ ਗਏ ਨੇ ਗੱਲ ਉਹਨਾਂ ਦੀ ਅਤੇ ਮਹਾਰਾਜ ਨੇ ਇਕੱਠ ਨਹੀਂ ਵੇਖਿਆ ਵੀ ਇੱਥੇ ਹਜ਼ਾਰਾਂ ਹਾਜੀ ਕਾਜੀ ਮੌਲਵੀ ਇਕੱਠੇ ਹੋਏ ਨੇ ਚਲੋ ਮੈਂ ਇੰਨੀ ਗੱਲ ਕਹਿਣਾ ਵੀ ਤੁਸੀਂ ਚੰਗੇ ਹੋ ਨਹੀਂ ਇਹ ਨਹੀਂ ਕਿਹਾ ਮਹਾਰਾਜ ਨੇ ਵੀ ਤੁਸੀਂ ਚੰਗੇ ਹੋ ਹਿੰਦੂਆਂ ਨੂੰ ਮਾੜਾ ਕਹਿਣਾ ਨਹੀਂ ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਏ ਸੀ ਸੱਚ ਕੀ ਵੇਲਾ ਅਤੇ ਮਹਾਰਾਜ ਨੇ ਕੀ ਕਿਹਾ ਫਿਰ ਕਹਿੰਦੇ ਕਰਮ ਵੱਡਾ ਇੱਕ ਮਿੰਟ ਹੋਰ ਸੁਣਿਓ ਜਪਜੀ ਸਾਹਿਬ ਦੀ ਇੱਕ ਤੁੱਕ ਹੈ ਕਿਵ ਸਚਿਆਰਾ ਹੋਈ ਹੈ ਕਿਵ ਕੂੜਾ ਟੁੱਟਾ ਪਾਲ ਜਿਹੜਾ ਸਚਿਆਰ ਸ਼ਬਦ ਹੈ ਨਾ ਇਹ ਕਿਸੇ ਇੱਕ ਧਰਮ ਨਾਲ ਨਹੀਂ ਜੁੜਿਆ ਹੋਇਆ ਨਹੀਂ ਸਚਿਆਰ ਸ਼ਬਦ ਸਾਰਿਆਂ ਲਈ ਸਾਂਝਾ ਹੈ ਮਤਲਬ ਸਿੱਖ ਵੀ ਸਚਿਆਰ ਬਣੇ ਹਿੰਦੂ ਵੀ ਸਚਿਆਰ ਬਣੇ ਮੁਸਲਮਾਨ ਵੀ ਸਚਿਆਰ ਬਣੇ ਹਿੰਦੂ ਸੱਚਾ ਹਿੰਦੂ ਹੋਵੇ ਮੁਸਲਮਾਨ ਵੀ ਸੱਚਾ ਮੁਸਲਮਾਨ ਹੋਵੇ ਸਿੱਖ ਵੀ ਸੱਚਾ ਸਿੱਖ ਉਹਨੂੰ ਮਹਾਰਾਜ ਨੇ ਸਚਿਆਰ ਕਿਹਾ ਕਿਵ ਸਚਿਆਰਾ ਹੋਈ ਹੈ ਕਿਵ ਕੂੜਾ ਟੁੱਟੈ ਪਾਲ ਜੇ ਕੋ ਬੁੱਝੈ ਹੋਵੇ ਸਚਿਆਰ ਧਵਲੇ ਉੱਪਰ ਕੀਤਾ ਪਾਰ ਮਹਾਰਾਜ ਕਹਿੰਦੇ ਤੱਤ ਸਮਝੋ ਤੱਤ ਵੀ ਧਰਮ ਦਾ ਤੱਤ ਕੀ ਹੈ ਝਗੜਿਆਂ 'ਚ ਨਾ ਪਾਓ ਵੀ ਕਿਹੜਾ ਧਰਮ ਵੱਡਾ ਕਿਹੜਾ ਛੋਟਾ ਕਿਹੜੇ ਮਾੜੇ ਕਿਹੜੇ ਚੰਗੇ ਨਹੀਂ ਤੱਤ ਸਮਝੋ ਧਰਮ ਦਾ ਤੱਤ ਵਿਚਾਰ ਕਹਿ ਜਨ ਸਾਚਾ ਜਨਮ ਮਰੈ ਸੋ ਕਾਚੋ ਕਾਚਾ ਹੁਣ ਇੱਕ ਗੱਲ ਹੋਰ ਸਮਝਣ ਵਾਲੀ ਹੈ ਜਪਜੀ ਸਾਹਿਬ ਦੇ ਵਿੱਚ ਹੀ ਨਾ ਜਦੋਂ ਮਹਾਰਾਜ ਧਰਮ ਖੰਡ ਦੀ ਗੱਲ ਕਰਦੇ ਨੇ ਧਰਮ ਖੰਡ ਦੀ ਵੀ ਧਰਮ ਕਿਵੇਂ ਕਮਾਉਣਾ ਚਾਹੀਦਾ ਤਾਂ ਕਿਸੇ ਵੀ ਬੰਦੇ ਦਾ ਜ਼ਿਕਰ ਨਹੀਂ ਉੱਥੇ ਵੀ ਤੂੰ ਇੱਕ ਸਿੱਖ ਨੂੰ ਵੇਖ ਕੇ ਧਰਮ ਕਮਾ ਲਾ ਇੱਕ ਹਿੰਦੂ ਨੂੰ ਵੇਖ ਕੇ ਧਰਮ ਕਮਾ ਲਾ ਨਹੀਂ ਨਹੀਂ ਉੱਥੇ ਜੇਕਰ ਕੁਦਰਤ ਦੇ ਕੁਝ ਜਿਹੜੇ ਰੂਪ ਨੇ ਉਹਨਾਂ ਦਾ ਜਿਵੇਂ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਇਸ ਵਿੱਚ ਜੀ ਆ ਜੁਗਤ ਕੇ ਰੰਗ ਤਿਨਕੇ ਨਾਮ ਅਨੇਕ ਅੱਗੇ ਕੀ ਲਿਖਿਆ ਜੀ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਹੁਣ ਜਿਹੜੇ ਇਹ ਨੌ ਰੂਪ ਨੇ ਨਾ ਕੁਦਰਤ ਦੇ ਰਾਤੀ ਰਾਤਾਂ ਰੁੱਤੀ ਰੁੱਤਾਂ ਬਾਰਾਂ ਮਹੀਨਿਆਂ ਦੇ ਛੇ ਰੁੱਤਾਂ ਨੇ ਜਿਵੇਂ ਗਰਮੀ ਹੈ ਸਰਦੀ ਹੈ ਪਤਝੜ ਹੈ ਬਸੰਤ ਹੈ ਇਤਾਦਕ ਰਾਤੀ ਰੁੱਤੀ ਥਿੱਤੀ ਫਿਰ ਤਿੱਥਾਂ ਨੇ ਵਾਰ ਸੱਤ ਦਿਨ ਨੇ ਪਵਨ ਹਵਾ ਪਾਣੀ ਅਗਨੀ ਪਾਤਾਲ ਅੱਠ ਅਤੇ ਇਸ ਵਿੱਚ ਧਰਤੀ ਥਾਪ ਰੱਖੀ ਇਹ ਨੌਵੀਂ ਹੈ ਹੁਣ ਇਹਨਾਂ 'ਚ ਧਰਮ ਵਾਲੀ ਗੱਲ ਕਿਹੜੀ ਹੈ ਕਦੇ ਸੋਚਿਆ ਆਪਾਂ ਵੀ ਇਹਨਾਂ 'ਚ ਧਰਮ ਕਿਵੇਂ ਆ ਗਿਆ ਜੋ ਵਾਹਿਗੁਰੂ ਜੀ ਨੇ ਇਹ ਦਿਨ ਬਣਾਤੇ ਤਿੱਥਾਂ ਬਣਾਤੀਆਂ ਪਾਣੀ ਬਣਾਤਾ ਹਵਾ ਬਣਾਤੀ ਪਤਾਲ ਬਣਾਤਾ ਇਹ ਉਹਦੇ ਹੁਕਮ ਵਿੱਚ ਉਹਦੇ ਭੈ ਵਿੱਚ ਚੱਲ ਰਹੇ ਨੇ ਕਦੇ ਗੜਬੜ ਨਹੀਂ ਕਰਦੇ ਜਿਹੋ ਜਿਹਾ ਇਹਨਾਂ ਨੂੰ ਕੰਮ ਉਹਨੇ ਸੌਂਪਤਾ ਵੀ ਆਹ ਕੰਮ ਹੈ ਤੁਹਾਡਾ ਅਤੇ ਚੱਲ ਰਿਹਾ ਸਾਰਾ ਕੁਝ ਭੈ ਵਿੱਚ ਪਵਨ ਵਹਿ ਸਦਭਾਓ ਭੈ ਵਿੱਚ ਚੱਲੈ ਲੱਖ ਦਰਿਆਓ ਭੈ ਵਿੱਚ ਅਗਨ ਕੱਢੈ ਵੇਗਾਰ ਭੈ ਵਿੱਚ ਧਰਤੀ ਇਹ ਕਦੇ ਵੀ ਆਪਣਾ ਸੁਭਾਅ ਨਹੀਂ ਬਦਲਦੇ ਜਿਹੜੀ ਧਰਤੀ ਹੈ ਮਿੱਟੀ ਹੁਣ ਕੋਈ ਬੰਦਾ ਇਹਦੇ ਵਿੱਚ ਬੀਜ ਪਾਵੇ ਕਣਕ ਦਾ ਧਿਆਨ ਦਿਓ ਕਣਕ ਦਾ ਬੀਜ ਪਾ ਕੇ ਧਰਤੀ ਨੂੰ ਇਹ ਗੱਲ ਕਹੇ ਵੀ ਦੇਖ ਵੀ ਸਾਡੇ ਪੁਰਖਿਆਂ ਨੇ ਤੈਨੂੰ ਬਹੁਤ ਮਹਿੰਗਾ ਖਰੀਦਿਆ ਅਤੇ ਕਈ ਵਾਰੀ ਤਾਂ ਤੇਰੇ ਕਰਕੇ ਕੋਰਟ ਕਚਹਿਰੀਆਂ ਵਿੱਚ ਕੇਸ ਵੀ ਚੱਲੇ ਨੇ
ਐਂ ਕਰ, ਮੈਂ ਤੇਰੇ ਵਿੱਚ ਬੀਜ ਪਾਊਂਗਾ ਕਣਕ ਦਾ, ਪਰ ਤੂੰ ਇਹਦੇ ਵਿੱਚੋਂ ਕੋਈ ਫਲਦਾਰ ਬੂਟਾ ਪੈਦਾ ਕਰ ਦੇ। ਐਸਾ ਹੋਜੂ ਕਦੇ ਵੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਜਿਹਾ ਬੀਓ ਤੇਹਾ ਫਲ ਪਾਇਆ, ਜਿਹੋ ਜਿਹਾ ਬੀਜ ਹੋਊਗਾ ਅਤੇ ਫਲ ਉਹੋ ਜਿਹਾ ਮਿਲੂਗਾ। ਧਰਤੀ ਨੇ ਕਦੇ ਵੀ ਇਹ ਨਹੀਂ ਹੋਇਆ ਵੀ ਬੀਜ ਕੋਈ ਹੋਰ ਹੋਵੇ ਅਤੇ ਫਲ ਕੋਈ ਹੋਰ ਹੋਵੇ, ਕਿਉਂਕਿ ਧਰਤੀ ਦਾ ਇੱਕ ਸੁਭਾਅ ਹੈ ਵੀ ਜਿਹੋ ਜਿਹਾ ਬੀਜ ਉਹੋ ਜਿਹਾ ਫਲ। ਹੁਣ ਸਾਡਾ ਸੁਭਾਅ ਕੀ ਸੀ ਸਾਰਿਆਂ ਦਾ, ਜਿਹੜੇ ਹੁਣ ਆਪਾਂ ਸੁਭਾਅ ਚੱਕੀ ਫਿਰਦੇ ਹਾਂ ਤਾਂ ਇੱਥੇ ਧਾਰਨ ਕੀਤੇ ਨੇ ਆਪਾਂ ਲੋਕਾਂ ਨੂੰ ਵੇਖ ਕੇ, ਪਰਿਵਾਰ ਨੂੰ ਵੇਖ ਕੇ, ਸਮਾਜ ਨੂੰ ਵੇਖ ਕੇ। ਨਹੀਂ, ਸਾਡਾ ਅਸਲੀ ਸੁਭਾਅ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਇਹਨੂੰ ਹੀ ਭਗਤ ਰਵਿਦਾਸ ਸਾਹਿਬ ਨੇ ਕਿਹਾ ਸੀ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਹੈ ਤਾਂ ਰਾਜੇ ਦਾ ਪੁੱਤਰ ਤੂੰ, ਤੂੰ ਭਿਖਾਰੀ ਬਣ ਗਿਆ, ਹੈ ਤਾਂ ਤੂੰ ਰਾਜਾ, ਹੈ ਤਾਂ ਤੂੰ, ਆਪਾਂ ਪਰਮਾਤਮਾ ਤੋਂ ਚੱਲੇ ਹਾਂ ਸਾਰੇ। ਇਹ ਉਹੀ ਆਪਣਾ ਅਸਲੀ ਸੁਭਾਅ ਹੈ। ਅਤੇ ਉਸ ਦਿਨ ਉਹਦੇ ਨਾਲ ਮੇਲ ਵੀ ਉਸ ਦਿਨ ਹੋਵੇਗਾ ਜਦੋਂ ਉਹਦੇ ਵਰਗਾ ਸੁਭਾਅ ਮੁੜ ਕੇ ਸਾਨੂੰ ਪ੍ਰਾਪਤ ਹੋ ਗਿਆ। ਅਸੀਂ ਬਾਹਰਲੇ ਸੁਭਾਅ ਨੂੰ ਤਿਆਗਤਾ ਲਾਤਾ ਅਤੇ ਅਸਲੀ ਸੁਭਾਅ ਅੰਦਰੋਂ ਪ੍ਰਗਟ ਹੋ ਗਿਆ, ਅਤੇ ਉਸ ਦਿਨ ਉਹਦੇ ਨਾਲ ਮੇਲ ਹੈ। ਕਿਉਂਕਿ ਇੱਥੇ ਦੁਨੀਆਂ 'ਤੇ ਨਾ ਜਿਹੜੇ ਮੇਲ ਨੇ ਇਹ ਸੁਭਾਵਾਂ ਦੇ ਮੇਲ ਨੇ, ਮਿਲਿਆ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜੇ ਹੋਏ, ਅੰਤਰ ਆਤਮਾ ਜੋ ਮਿਲੈ ਮਿਲਿਆ ਕਹੀਐ ਸੋਏ। ਅਸਲੀ ਮਿਲਾਪ ਉਦੋਂ ਹੈ ਜਦੋਂ ਸੁਭਾਅ ਰਲੇ, ਵਿਚਾਰ ਰਲ ਜਾਣ। ਜੇ ਸੁਭਾਅ ਨਾ ਰਲੇ, ਮਾਫ਼ ਕਰਨਾ, ਪਤੀ ਅਤੇ ਪਤਨੀ ਦਾ ਤਲਾਕ ਵੀ ਹੋ ਜਾਂਦਾ, ਮਿੱਤਰ ਅਤੇ ਮਿੱਤਰ ਦਾ ਵਿਛੋੜਾ ਪੈ ਜਾਂਦਾ। ਕਿਉਂ? ਕਿਉਂਕਿ ਸੁਭਾਅ ਨਹੀਂ ਰਲਿਆ। ਇਹੀ ਗੱਲ ਪਰਮਾਤਮਾ ਦੇ ਪਾਸੇ ਹੈ। ਧਰਮ ਕੀ ਕਹਿੰਦਾ? ਧਰਮ ਕਹਿੰਦਾ ਵੀ ਉਹ ਸੁਭਾਅ ਧਾਰਨ ਕਰਨਾ ਜਿਹੜਾ ਤੇਰਾ ਮੁੱਢ ਕਦੀਮੀ ਸੀ, ਜਿਹੜਾ ਸਭ ਤੋਂ ਪਹਿਲਾਂ ਸੀ, ਉੱਥੇ ਪਹੁੰਚਣ ਵਾਸਤੇ ਤੈਨੂੰ ਮੁੜ ਕੇ ਉਹ ਸੁਭਾਅ ਧਾਰਨ ਕਰਨਾ ਪਊਗਾ। ਅਤੇ ਉਹਦੀ ਹੀ ਗੱਲ ਗੁਰੂ ਨਾਨਕ ਮਹਾਰਾਜ ਕਰ ਰਹੇ ਨੇ ਕਿ ਰੱਬ ਦੇ ਘਰ ਵਿੱਚ ਧਰਮਾਂ ਦੀ ਗੱਲ ਨਹੀਂ ਹੁੰਦੀ, ਨਾ ਜਾਤਾਂ ਦੀ ਹੈ, ਨਾ ਨਸਲਾਂ ਦੀ ਹੈ, ਨਾ ਰੰਗਾਂ ਦੀ ਹੈ, ਨਾ ਰੂਪਾਂ ਦੀ ਹੈ, ਨਾ ਫਿਰਕਿਆਂ ਦੀ ਹੈ। ਉੱਥੇ ਬੰਦੇ ਦਾ ਕਰਮ ਵੇਖਿਆ ਜਾਂਦਾ ਵੀ ਇਹਦੇ ਕਰਮ ਕਿਹੋ ਜਿਹੇ ਨੇ। ਉੱਥੇ ਕਰਮਾਂ ਦੇ ਨਿਬੇੜੇ ਨੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਜ ਪ੍ਰਵਾਨ, ਨਦਰੀ ਕਰਮ ਭਵੈ ਇਨਸਾਨ। ਇਹ ਤੁੱਕ ਵੀ ਸਮਝਣ ਵਾਲਾ। ਕਈ ਵਾਰੀ ਕਿਸੇ ਇਲਾਕੇ ਵਿੱਚ ਨਾ ਕਿਸੇ ਪ੍ਰਧਾਨ ਮੰਤਰੀ ਨੇ, ਕਿਸੇ ਮੁੱਖ ਮੰਤਰੀ ਨੇ ਆਉਣਾ ਹੁੰਦਾ ਅਤੇ ਆਪਾਂ ਵੇਖਿਆ ਕਿ ਉਹ ਇਲਾਕਾ ਹੀ ਉਹ ਬਲੌਕ ਕਰ ਦਿੰਦੇ ਨੇ, ਬੈਰੀਕੇਡ ਲਾ ਕੇ ਕਿਸੇ ਨੂੰ ਜਾਣ ਹੀ ਨਹੀਂ ਦਿੰਦੇ ਉੱਧਰ। ਪੁੱਛੀ ਦੀ ਕਿਉਂ? ਕਹਿੰਦੇ ਪ੍ਰਧਾਨ ਮੰਤਰੀ ਨੇ ਆਉਣਾ। ਪਰ ਇੱਕ ਗੱਡੀ ਹੁਣ ਉਹ ਆ ਗਈ ਜਿਹਦੇ ਮੂਹਰੇ ਝੰਡੀ ਲੱਗੀ ਹੈ, ਅਤੇ ਫਿਰ ਕੀ ਹੋਇਆ? ਜਿਹੜਾ ਉੱਥੇ ਪੁਲਿਸ ਵਾਲਾ ਖੜ੍ਹਾ ਸੀ ਉਹਨੇ ਸਲੂਟ ਕੀਤਾ ਉਹਨੂੰ ਅਤੇ ਗੱਡੀ ਨੂੰ ਅੱਗੇ ਭੇਜਤਾ। ਅਤੇ ਜਿਹੜੇ ਆਪਣੇ ਵਰਗੇ ਖੜ੍ਹੇ ਸੀ ਪੁੱਛ ਲਿਆ, ਕਹਿੰਦੇ ਵੀ ਇਹਨੂੰ ਅੱਗੇ ਕਿਉਂ ਭੇਜਿਆ? ਕਹਿੰਦੇ ਝੰਡੀ ਲੱਗੀ ਹੋਈ ਹੈ, ਇਹ ਤਾਂ ਝੰਡੀ ਲੱਗੀ ਹੈ, ਇਹ ਸਰਕਾਰ ਦਾ ਬੰਦਾ ਹੈ ਤਾਂ ਭੇਜਿਆ। ਬਿਲਕੁਲ ਸੌਖਾ ਕਰਕੇ ਮੈਂ ਕਹਿ ਰਿਹਾ, ਇਹਨੂੰ ਹੀ ਗੁਰੂ ਨਾਨਕ ਕਹਿ ਰਹੇ ਨੇ, ਤਿੱਥ ਹੈ ਸੋਹਣ ਪੰਜ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਜਿਹਨਾਂ 'ਤੇ ਨਿਸ਼ਾਨੀ ਲਾ ਤੀ ਗੁਰੂ ਨਾਨਕ ਨੇ, ਮੋਹਰ ਲਾ ਤੀ ਵੀ ਲਾ ਉਹ ਮੇਰੇ ਨੇ, ਫਿਰ ਰੱਬ ਦੇ ਘਰ ਦੇ ਵਿੱਚ ਜਾ ਕੇ ਸੋਭਾ ਪਾਉਂਦੇ ਨੇ। ਤਿੱਥੈ ਸੋਹਣ ਪੰਜ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਕੱਚ ਪਕਾਈ ਕੱਚਾ ਅਤੇ ਪੱਕਾ, ਕਿਹੜਾ ਮਾੜਾ ਕਿਹੜਾ ਚੰਗਾ, ਰੱਬ ਦੇ ਘਰ ਵਿੱਚ ਪਰਖਿਆ ਜਾਣਾ। ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਂਦਾ। ਕਹਿੰਦੇ ਧਰਮ ਖੰਡ ਕਾ ਇਹੋ ਧਰਮ, ਇਹ ਹੈ ਭਾਈ ਧਰਮ, ਇਹਨੂੰ ਕਹਿੰਦੇ ਨੇ ਧਰਮ। ਕੀ ਕਹਿੰਦਾ? ਆਪਣੇ ਕਰਮਾਂ ਨੂੰ ਸ਼ੁੱਧ ਕਰ, ਆਪਣੇ ਅਮਲਾਂ ਨੂੰ ਸ਼ੁੱਧ ਕਰ, ਨਹੀਂ ਤਾਂ ਵੱਡੇ ਵੱਡੇ ਆਪਣੇ ਆਪ ਨੂੰ ਧਰਮੀ ਕਹਾਉਣ ਵਾਲਿਆਂ ਨੇ ਧਰਮ ਦੇ ਉੱਪਰ ਧੱਬੇ ਲਾਤੇ, ਜਿਵੇਂ ਕਿ ਗੰਗੂ ਨੇ ਵੀ ਲਾਇਆ ਸੀ, ਜਿਵੇਂ ਕਿ ਸਰਹੰਦ ਦੀ ਕਚਹਿਰੀ ਵਿੱਚ ਦੀਵਾਨ ਸੁੱਚਾਨੰਦ ਨੇ ਵੀ ਲਾਇਆ ਸੀ, ਜਿਵੇਂ ਕਿ ਸਰਹੰਦ ਦੀ ਕਚਹਿਰੀ ਵਿੱਚ ਫਤਵਾ ਲਾਉਣ ਵਾਲੇ ਕਾਜ਼ੀ ਨੇ ਵੀ ਲਾਇਆ ਸੀ, ਧੱਬੇ ਲਾਏ ਸੀ ਉਹਨਾਂ ਨੇ ਧਰਮ ਦੇ ਉੱਪਰ। ਇੱਕ ਵਿਦਵਾਨ ਦਾ ਕਥਨ ਹੈ, ਕਹਿੰਦੇ ਸਰਸਾ ਨਦੀ ਉਹਦਾ ਵਹਾਅ ਉਸ ਦਿਨ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀ,
जिस दिन गुरु गोबिंद सिंह महाराज उहदे किनारे ते पहुंचे सी, क्यों चढ़िया सी कहिंदे, पानी क्यों चढ़ गया सी, कहिंदे उस दिन गीता ते कुरान बहुत रोई सी, उन्हां दे हंझू वगे सी। क्यों जी? क्योंकि आनंदगढ़ के किले विच पहाड़ी राजिया ने गीता की कसम खाधी सी, जेडे मुगल सी उन्होंने कुरान शरीफ की कसम खाधी सी कि तुसीं किला खाली कर जो तुहानूं कुछ कहांगे नहीं, पर उन्होंने फिर पिछों दी हमला किया। उस दिन गीता भी रोई, उस दिन कुरान भी रोई, तां करके सरसा नदी में हड़ आया। देखो किड्डी वड्डी गल है, उन्हें एक व्यंग नाल गल की है, व्यंग नाल। और जिन्ना सत्कार उत्थे महाराज ने कुरान दा गीता दा किया, इस तरह का कोई भी उदाहरण कोई भी दलील तुहानूं होर पासे नहीं मिल सकता। गुरु नानक महाराज उत्थे ही समझा रहे ने, बाबा आखे हाजियां सुमयामला बाजो दोवे रोई। भाई चाहे कोई हिंदू होवे चाहे कोई मुसलमान होवे, जे तुहाडे जीवन में चंगे कर्म नहीं तां रब दे घर में तुहानूं खुशी नहीं बल्कि तुहानूं रोना पैना है, उत्थे कर्मां दी सजा तुहानूं भुगतनी पैनी है। हिंदू मुसलमान दोए दरगह अंदर लैन ना ढोई। हुण इह तुक बहुत समझण वाली है, जे तुक नूं बारों बारों आपां समझ लिया भी हिंदू मुसलमान दोए दरगह अंदर लैन ना ढोई, भी ना तो हिंदुआं नूं ढोई मिलनी है उत्थे, ना मुसलमान नूं ढोई मिलनी है, गल उल्ट जी लगती है ना, भी इह की कहता महाराज, भी ना हिंदुआं नूं ढोई मिलनी है ना मुसलमान कोई मिल रही, गल ये कोई होर है। जेडे अपने आप को हिंदू कहा तो रहे ने पर असली हिंदू नहीं, जेडे अपने आप को मुसलमान कहा तो रहे ने पर असली मुसलमान नहीं, तो तीजा शब्द भी कह दें, जेडे अपने आप को सिख कहा तो रहे ने पर सच्चे सिख नहीं, उन्होंने रब के घर में ढोई नहीं मिलनी। गल की आखो सतगुरु, क्योंकि धर्म की दा नाम है करैक्टर का, इखलाक का, किरदार का। रहनी रहे सोई सिख मेरा, ओ साहिब मैं उसका चेहरा, रहत बिना ना सिख कहावे, रहत बिना दर चोटा खावे। कच्चा रंग कसुंबदा पानी तोते थिरना रोई। एक कसुंबा फुल हुंदा है, उहदा जिहड़ा रंग हुंदा है ना बड़ी उहदे विच चमक दमक हुंदी है, पर जदों उहदे उपर पानी तरोकदी है फुल ते नाल दी नाल ही मुरझा जांदा है, नाल दी नाल। इसे तरह कई वारी माफ करना, धर्म की दुनिया विच भी बंदे इस तरह का भेख बना लैंदे ने, इस तरह का भेख भी गल च माला पाली ऐन चमकीले चमक दमक वाले कपड़े पाले, पर बाहरों सजावट की, धर्म अंदर नहीं सी, धर्म अंदर नहीं सी, तां फिर की होया, कच्चा रंग कसुंबदा पानी धोते थिरना रहोई। वो जिहड़ा कसुंबे का रंग है किन्नी कु देर टिक सकता है, बाहरले जिहड़े भेख ने बाहरले जिहड़े पहरावे ने यह बिना असलियत तो बिना नाम की जड़ अंदर लगन तो किन्नी क देर टिक सकते हैं। खंडन किया महाराज ने, फिर कहने कोई दुनिया से इस तरह का दरख्त होया भी जिसकी जड़ अंदर ना हो पैदा हो गया हो, पहला दे जड़ अंदर जमे तो उपर हो छाओ, जड़ पहला दरख्त बाद छा बाद करता है, इसलिए पहला अपने आप को बदलना यह धर्म का पहला कदम है। फरीदा जे तू अकल लतीफ काले लिखना लेख, आपन डाय गिरीवान में सिर नीवा कर। यह धर्म का पहला कदम है, अपने आप नाल गल करनी, अपने आप नूं शुद्ध करना, अपने आप नूं पवित्र करना, अपने आप नूं सुधारना, अपने आप दे अंदर झाती मारनी, अपने आप नूं वेख लेना, यह धर्म का पहला स्टैप है। तो महाराज उही समझा रहे ने, कहिंदे जी ये काम तू नहीं करदा तां फिर कसुंबे दे फुल वर्गी तेरी जिंदगी है,
ਸੋਮੇ ਦੇ ਫੁੱਲ ਵਰਗੀ, ਜਿਹਦੇ ਤੈਨੂੰ ਕੋਈ ਤਕੜਾ ਜਿਹਾ ਗੱਫਾ ਮਿਲ ਗਿਆ ਤਾਂ ਉਸੇ ਵਕਤ ਤੇਰਾ ਰੰਗ ਬਾਹਰਲਾ ਲੱਥ ਜਾਂਦਾ। ਕੱਚਾ ਰੰਗ ਕਸੁੰਭ ਦਾ ਪਾਣੀ ਧੋਤਾ ਤਿਰ ਨਰ ਹੋਈ, ਕਰਨ ਵਖੇਲੇ ਆਪ ਵਿੱਚ ਰਾਮ ਰਹੀਮ ਕਥਾਏ ਖਲੋਈ। ਕਹਿਣ ਲੱਗੇ ਤੁਸੀਂ ਤਾਂ ਆਪਸ ਵਿੱਚ ਹੀ ਝਗੜਨ ਲੱਗ ਗਏ, ਇੱਕ ਪਾਸੇ ਹਿੰਦੂ ਇੱਕ ਪਾਸੇ ਮੁਸਲਮਾਨ, ਇੱਕ ਰਾਮ ਕਹਿ ਰਹੇ ਨੇ ਇੱਕ ਰਹੀਮ ਕਹਿ ਰਹੇ ਨੇ। ਦਰਅਸਲ ਰਾਮ ਤੇ ਰਹੀਮ ਇੱਕ ਪਰਮਾਤਮਾ ਦੇ ਨਾਮ ਨੇ, ਜਾਣਾ ਇੱਕ ਥਾਂ 'ਤੇ ਹੀ ਹੈ, ਕੇਂਦਰ ਇੱਕ ਹੀ ਹੈ ਜਿੱਥੇ ਆਪਾਂ ਜਾਣਾ। ਪਰ ਤੁਸੀਂ ਤਾਂ ਧਰਮਾਂ ਦੇ ਝਗੜਿਆਂ 'ਚ ਪੈ ਗਏ, ਪਹਿਰਾਵਿਆਂ ਦੇ ਝਗੜਿਆਂ 'ਚ ਪੈ ਗਏ, ਚਿੰਨ੍ਹਾਂ ਦੇ ਝਗੜਿਆਂ 'ਚ ਪੈ ਗਏ, ਦਿਸ਼ਾਵਾਂ ਦੇ ਝਗੜਿਆਂ ਵਿੱਚ ਪੈ ਗਏ, ਪੂਜਾ ਮਨੌਤਾਂ ਦੇ ਝਗੜਿਆਂ ਵਿੱਚ ਪੈ ਗਏ। ਤੁਸੀਂ ਤਾਂ ਰੱਬ ਵੀ ਵੰਡ ਲਿਆ, ਇੱਕ ਕਹਿੰਦਾ ਮੇਰਾ ਰਾਮ, ਦੂਜਾ ਕਹਿੰਦਾ ਮੇਰਾ ਰਹੀਮ। ਦਰਅਸਲ ਇਹ ਇੱਕ ਪਰਮਾਤਮਾ ਦੇ ਨਾਮ ਨੇ, ਰਾਮ ਵੀ ਉਹੀ ਹੈ ਅਤੇ ਰਹੀਮ ਵੀ ਉਹੀ ਹੈ। ਰਾਮ ਕਿਹਨੂੰ ਕਹਿੰਦੇ ਨੇ? ਜਿਹੜਾ ਘੱਟ ਘੱਟ ਵਿੱਚ ਰਮਿਆ ਹੋਇਆ। ਇਹ ਰਾਮ ਤ੍ਰੇਤੇ ਵਾਲਾ ਨਹੀਂ ਹੈ, ਨਹੀਂ ਨਹੀਂ, ਇਹ ਰਾਮ ਉਹ ਹੈ ਜਿਹੜਾ ਘੱਟ ਘੱਟ ਵਿੱਚ ਰਮਿਆ ਹੋਇਆ। ਰਹੀਮ ਬਖਸ਼ਿਸ਼ ਦਾ ਘਰ, ਇਹ ਵੀ ਉਹਦਾ ਗੁਣ ਹੈ, ਉਹ ਵੀ ਉਹੀ ਹੈ। ਰਾਮ ਰਹੀਮ ਇੱਕ ਥਾਏ ਖਲੋਈ, ਰਾਹਾ ਸ਼ੈਤਾਨੀ ਦੁਨੀਆ ਗੋਈ। ਜਿਹੜਾ ਕੰਮ ਕਰਨ ਵਾਸਤੇ ਮਨੁੱਖਾ ਜਨਮ ਮਿਲਿਆ ਸੀ ਉੱਧਰ ਤਾਂ ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਤਾਂ ਸ਼ੈਤਾਨਾਂ ਵਾਲੇ ਰਸਤੇ 'ਤੇ, ਪਾਪਾਂ ਵਾਲੇ ਰਸਤਿਆਂ 'ਤੇ, ਬਦੀਆਂ ਵਾਲੇ ਰਸਤਿਆਂ 'ਤੇ ਪੈ ਗਏ। ਇਹ ਸੱਚਾ ਸੰਦੇਸ਼ ਮੱਕੇ ਦੀ ਧਰਤੀ 'ਤੇ ਜਾ ਕੇ ਉੱਥੋਂ ਦੇ ਹਾਜੀਆਂ ਨੂੰ, ਕਾਜੀਆਂ ਨੂੰ, ਮੌਲਵੀਆਂ ਨੂੰ, ਮਲਾਣਿਆਂ ਨੂੰ ਗੁਰਮਹਾਰਾਜ ਨੇ ਬਖਸ਼ਿਆ ਅਤੇ ਇਹੀ ਗੱਲ ਸਮਝਾਈ, ਰੱਬ ਦੇ ਘਰ ਵਿੱਚ ਜੇ ਪ੍ਰਵਾਨ ਹੋਣਾ ਤਾਂ ਉੱਥੇ ਤੁਹਾਡਾ ਕਰਮ ਵੇਖਿਆ ਜਾਣਾ ਵੀ ਤੁਸੀਂ ਕਰਿਆ ਕੀ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਪੁੱਛਿਆ ਜਾਣਾ ਆਪਾਂ, ਉੱਥੇ ਲੇਖਾ ਹੋਣਾ, ਆਪੀ ਨੇ ਭੋਗ ਭੋਗ ਕਹਿ ਹੋਏ ਭਸਮਣ ਭੌਰ ਸੁਧਾਇਆ, ਵੱਡਾ ਹੋਆ ਜ਼ਮੀਂਦਾਰ ਗਾਲ ਸੰਗਲ ਘੱਟ। ਅੱਗੇ ਕਰਮੀ ਕੀਰਤ ਵਾਚੀ ਹੈ, ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋ ਵੀ ਪਾਉਂਦੇ ਹੁਣ ਸੁਣੀਆਂ ਕਿਆ ਗਵਾਇਆ, ਮਨ ਅੰਧੇ ਜਨਮ ਗਵਾਇਆ। ਆ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਇੱਕ ਉਹ ਕਲਮ ਸੀ ਜੋ ਵਾਹਿਗੁਰੂ ਜੀ ਨੇ ਸਾਡੀ ਕਿਸਮਤ ਦੀ ਚਲਾਈ, ਇੱਕ ਉਹ ਕਲਮ ਹੈ ਜੋ ਸਾਡੇ ਹੱਥ ਵਾਹਿਗੁਰੂ ਜੀ ਨੇ ਪਕੜਾਈ ਵੀ ਲੈ ਹੁਣ ਪਿਛਲੇ ਜਿਹੜੇ ਕਰਮ ਕੀਤੇ ਉਹਦੇ ਆਧਾਰ 'ਤੇ ਤੈਨੂੰ ਮਨੁੱਖਾ ਜਨਮ ਮਿਲ ਗਿਆ, ਅੱਗੋਂ ਤੋਂ ਜਿਹੜੇ ਕਰੇਗਾ ਆਪਣੀ ਜੀਵਨ ਦੀ ਕਿਤਾਬ 'ਤੇ ਜਿਹੜੇ ਕਰਮ ਲਿਖੇਗਾ, ਇਹ ਲਿਖ ਕਿਵੇਂ ਹੁੰਦੇ ਨੇ? ਅੱਖਾਂ ਰਾਹੀਂ ਵੇਖ ਕੇ, ਕੰਨਾਂ ਰਾਹੀਂ ਸੁਣ ਕੇ, ਜਵਾਨ ਰਾਹੀਂ ਬੋਲ ਕੇ, ਹੱਥਾਂ ਰਾਹੀਂ ਕਰਕੇ ਅਤੇ ਪੈਰਾਂ ਰਾਹੀਂ ਚੱਲ ਕੇ, ਦਿਮਾਗ ਮਨ ਦੁਆਰਾ ਸੋਚ ਕੇ, ਇੱਕ ਇੱਕ ਕਰਮ ਜੀਵਨ ਦੀ ਕਿਤਾਬ ਵਿੱਚ ਹਰ ਰੋਜ਼ ਲਿਖਿਆ ਜਾ ਰਿਹਾ। ਤਾਂ ਕਰਕੇ ਕਿਹਾ ਵੀ ਜਦੋਂ ਵੀ ਕਰਮ ਕਰਨਾ ਸੁਚੇਤ ਹੋ ਕੇ ਕਰਨਾ। ਜਿਹਨਾਂ ਦਾ ਵਾਹੀ ਖੇਤੀ ਦਾ ਧੰਦਾ ਰਿਹਾ, ਆਪਾਂ ਨੂੰ ਪਤਾ ਵੀ ਜਦੋਂ ਜ਼ਮੀਨ ਮਿਣੀ ਦੀ ਸੀ ਤਾਂ ਕਿਵੇਂ ਮਿਣਦੇ ਸੀ? ਕਰਮਾਂ ਪਾ ਕੇ, ਕਰਮਾਂ ਪੈਂਦੀਆਂ ਸੀ। ਕਰਮ ਕਿਹਨੂੰ ਕਹਿੰਦੇ ਨੇ? ਸਟੈਪ ਨੂੰ। ਅਤੇ ਜਿਹੜਾ ਵੀ ਜ਼ਮੀਨ ਮਿਲਦਾ ਸੀ ਨਾ, ਉਹਦਾ ਪੂਰਾ ਕਰਮ ਪੂਰਾ ਸਟੈਪ ਉਹਨੂੰ ਪਤਾ ਸੀ ਉਹ ਕਿੱਥੇ ਰੱਖਣਾ। ਜਿਉਂ ਵੀ ਉਹ ਕਰਮ ਪਾ ਪਾ ਕੇ ਅੱਗੇ ਨੂੰ ਚੱਲਦਾ ਸੀ, ਅੱਗੇ ਅੱਗੇ ਵੱਧਦਾ ਜਾ ਰਿਹਾ ਸੀ। ਇਸੇ ਤਰ੍ਹਾਂ ਜਿਹੜਾ ਕਰਮ ਹੈ ਨਾ, ਜੇ ਤੁਸੀਂ ਸਹੀ ਕਰਮ ਕਰੋਗੇ ਸਟੈਪ ਬਾਈ ਸਟੈਪ ਪਰਮਾਤਮਾ ਦੇ ਨੇੜੇ ਹੁੰਦੇ ਜਾਓਗੇ, ਜੇ ਤੁਸੀਂ ਮਾੜੇ ਕਰਮ ਕਰੋਗੇ ਸਟੈਪ ਬਾਈ ਸਟੈਪ ਦਿਨ ਬਾ ਦਿਨ ਤੁਸੀਂ ਵਾਹਿਗੁਰੂ ਜੀ ਤੋਂ ਦੂਰ ਹੁੰਦੇ ਜਾਓਗੇ। ਚੰਗਿਆਈਆ ਬੁਰਿਆਈਆ ਵਾਚੈ ਧਰਮ ਦੂਰ, ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਅਤੇ ਕਈ ਵੀਰ ਕੀ ਕਹਿੰਦੇ ਨੇ? ਕਹਿੰਦੇ ਜੀ ਜਦੋਂ ਸਰੀਰ ਹੀ ਖਤਮ ਹੋ ਗਿਆ ਤਾਂ ਫਿਰ ਲੇਖਾ ਜੋਖਾ ਕਾਹਦਾ? ਦੇਖੋ ਤਰਕ ਬਿਲਕੁਲ, ਸਰੀਰ ਖਤਮ ਹੋ ਜਾਂਦਾ ਪਰ ਜਿਹੜਾ ਅੱਖ ਰਾਹੀਂ ਵੇਖਿਆ ਹੁੰਦਾ ਉਹ ਖਤਮ ਨਹੀਂ ਹੁੰਦਾ। ਕੋਈ ਭੱਠੀ ਇਸ ਤਰ੍ਹਾਂ ਦੀ ਬਣੀ ਹੋਣੀ ਜਿਹੜੀ ਅੱਖ ਰਾਹੀਂ ਵੇਖੇ ਨੂੰ ਖਤਮ ਕਰਦੇ, ਉਹ ਡਾਟੇ ਨੂੰ ਡਿਲੀਟ ਕਰਦੇ ਸਾਰੇ, ਨਹੀਂ, ਸਰੀਰ ਖਤਮ ਹੋਜੂ, ਅੱਖ ਖਤਮ ਹੋਜੂ,
ਪੱਠੀ ਵਿੱਚ ਪਰ ਅੱਖ ਰਾਹੀਂ ਜਿਹੜਾ ਜੀਵਨ ਵਿੱਚ ਵੇਖਿਆ ਉਹ ਖਤਮ ਨਹੀਂ ਹੋਣਾ। ਕੰਨ ਖਤਮ ਹੋ ਜਾਣਗੇ, ਕੰਨਾਂ ਰਾਹੀਂ ਜੋ ਸੁਣਿਆ ਉਹ ਖਤਮ ਨਹੀਂ ਹੋਣਾ, ਜ਼ੁਬਾਨ ਰਾਹੀਂ ਜਿਹੜਾ ਬੋਲਿਆ ਉਹ ਖਤਮ ਨਹੀਂ ਹੋਣਾ। ਉਹਦਾ ਲੇਖਾ ਹੈ ਰੱਬ ਦੇ ਘਰ ਵਿੱਚ। ਉਹ ਮਹਾਰਾਜ ਨੇ ਬਾਰ ਬਾਰ ਹੀ ਬਾਣੀ 'ਚ ਸਮਝਾਇਆ, ਇਹੀ ਗੱਲ ਮੱਕੇ ਦੀ ਧਰਤੀ 'ਤੇ ਸਮਝਾਈ ਮਹਾਰਾਜ ਨੇ ਜਾ ਕੇ। ਉਹ ਵੀ ਕਹਿੰਦੇ ਸੀ ਜੇ ਕਿਆਮਤ ਦਾ ਦਿਨ ਆਊਗਾ ਹਜ਼ਰਤ ਮੁਹੰਮਦ ਸਾਹਿਬ ਸਾਨੂੰ ਕਬਰਾਂ 'ਚੋਂ ਕੱਢ ਲੈਣਗੇ। ਕਹਿੰਦੇ ਕਿਹੜੀਆਂ ਕਬਰਾਂ ਦੀ ਗੱਲ ਕਰਦੇ ਹੋ, ਕਿਹੜੀਆਂ ਕਬਰਾਂ? ਨਹੀਂ ਮਹਾਰਾਜ ਕਹਿੰਦੇ ਅਜ਼ਮਤ ਦਾ ਦਿਨ ਉਸ ਦਿਨ ਆਊਗਾ ਜਿਸ ਦਿਨ ਤੁਸੀਂ ਆਪਣੇ ਕਰਮਾਂ ਨੂੰ ਬਦਲੋਗੇ, ਉਹ ਕਿਆਮਤ ਦਾ ਦਿਨ ਹੈ। ਮਿੱਟੇ ਮੁਸਲਮਾਨ ਕੀ ਪੇੜਾ ਪਈ ਘੁਮਿਆਰ, ਘਾੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ, ਜਲ ਜਲ ਰੋਵੈ ਬੱਪੜੀ, ਝਾੜ ਝਾੜ ਪਵੈ ਅਗਿਆ। ਉਹ ਜਿਹੜੇ ਮੁਰਦੇ ਨੇ ਤਾਂ ਦਫਨ ਹੋ ਗਏ, ਉਹ ਖਤਮ ਹੋ ਗਏ। ਘੁਮਿਆਰ ਨੇ ਮਿੱਟੀ ਲਿਆਂਦੀ, ਲਿਆ ਕੇ ਆਵੇ 'ਚ ਪਾ ਤੀ, ਚੱਕ 'ਤੇ ਰੱਖ ਤੀ ਅਤੇ ਉਹਦੇ ਭਾਂਡੇ ਬਣਾ ਤੇ ਕੁੰਡੇ 'ਚ ਪਾ ਕੇ। ਉਹ ਤਾਂ ਮੁਰਦੇ ਦੀ ਮਿੱਟੀ ਚੀਕ ਨਹੀਂ ਸੀ, ਘੁਮਿਆਰ ਲਿਆਉਂਦਾ ਹੀ ਉਹ ਆ, ਮੁਰਦਾ ਤਾਂ ਫਿਰ ਵੀ ਸੜ ਗਿਆ। ਕਿਆਮਤ ਦਾ ਦਿਨ ਉਹ ਦਿਨ ਹੋਊਗਾ ਜਿਸ ਦਿਨ ਬੰਦਾ ਆਪਣੇ ਆਪ ਨੂੰ ਬਦਲਣ ਦਾ ਯਤਨ ਕਰੇਗਾ, ਆਪਣੇ ਕਰਮਾਂ ਨੂੰ ਬਦਲੇਗਾ, ਆਪਣੀ ਵਿਚਾਰ ਨੂੰ ਬਦਲੇਗਾ, ਆਪਣੀ ਸੋਚ ਨੂੰ ਬਦਲੇਗਾ। ਇਹ ਉੱਚਾ ਸੁੱਚਾ ਸਿਧਾਂਤ ਗੁਰੂ ਮਹਾਰਾਜ ਜੀ ਨੇ ਮੱਕੇ ਦੀ ਧਰਤੀ 'ਤੇ ਜਾ ਕੇ ਕਿਹਾ। ਇੱਥੇ ਹੀ ਸਮਾਪਤੀ ਵਿਚਾਰਾਂ ਕਰਦੇ ਹਾਂ। ਹੋਈਆਂ ਬਿਆਨਤ ਭੁੱਲਾਂ ਸਤਿਗੁਰੂ ਜੀ, ਸਤਿਗੁਰਾਂ ਦੀ ਸਾਜੀ ਨਵਾਜੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਆਉਣ ਸਭ ਸੇ ਪੌੜੀਆਂ ਜਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹੋਈ।